एक्शन प्रोग्राम के सदे ते पहुंचे मेरे सारे सत्कारयोग भरावो पहला फतेह सांझी करो, कहो वाहिगुरु जी का खालसा श्री वाहिगुरु जी की फतेह। भरावो तुहाडे याद होना है, सारे बंदे इधर कन्न कर लो भावें पासे असे खड़े हो। भगवंत मान ने अपनिया किसान जथेबंदियां ते टिप्पणी करदिया अटैक करदिया ये गल कही सी भी इन्हां नूं सड़कां घेरन दा शौक है, इन्हां नूं इह वजह नहीं वेखदे, जगह वेखदे आ भी कित्थे वधिया सड़क रोकी जा सकदी है। सो दूजी गल उन्होंने यह कही सी भी इन्हां नूं सड़कां रोकण दी की लोड़ है, ये मेरे नाल गल करन आउण। मेरे तन थां इन्हां नूं खुली छुट्टी दित्ती है भी जदों मर्जी आउण मैं इन्हां दी गल सुनूंगा। पहली थां कहिंदा हैगी है चंडीगढ़ जिहड़ा पंजाब भवन है जिथे मीटिंगां हुंदियां ने, दूजी जगह हैगी है मेरा चंडीगढ़ वाली रहायश, ते तीजी जगह हैगी है मेरी संगरूर वाली रहायश। जिथे मर्जी आके मेरे नाल गल करन, इन्हां नूं सड़कां घेरन दी की लोड़ है। हुण आपां जिहड़ा इह भाने सिद्धू ते जिहड़े झूठे केस पाए है बदलाखोरी दे तहत, ते उहदे ते अणमनुखी तशद्दुद कीता, इहदा रोस वजों आपां प्रगट करन दी खातर भगवंत मान दी रहायश अगे जा रहे सीगे। जिहड़ा 1 तरीक नूं सारिया किसान जथेबंदियां सारिया नौजवान जथेबंदियां यूट्यूबर जिहड़े जिन्ने भी अपने हैगे ने सारिया वल्लों सांझे तौर ते कॉल दित्ती है 3 तरीक दी भी असी उत्थे आपदा प्रोटेस्ट करन जाणा ते पुछणा भगवंत मान नूं भी इह जिहड़ी तुसी केस पाए आ बदलाखोरी वाले पासे तुरे हो, तुसी चाहुंदे की है? तुसी केस पाता जवान तो होगी गल मुक गई, तुसी चोरी दा गांह केस पाता चाइनी चोरी दा, उदूगा होर पाता तीजा पाता चौथा पाता भी है तुसी, इह केड़ा कानून है केड़ा न्याय है? आपां पुछण जाणा सीगा उत्थे, पुछण जाण दा सद्दा दित्ता, पर इन्हां ने उहनूं रोकण दी खातर रात तो ही इन्होंने छापेमारियां शुरू कीतियां ने, रात तो ही इन्होंने आगुआं दियां घरे नजरबंदियां कीतियां होईयां ने। काका सिंह कोड़ा जिहड़ा वीके जी सिद्धूपुर दे जनरल सकत्तर है पंजाब दे, उन्हां दी मेरा फोन ते लगातार उहदे नाल संपर्क है, उन्हां दी घेराबंदी कीती हुई है घरे नजरबंदी कीती हुई है। बलदेव सिंह जीरा साडे पंजाब दे प्रधान है वीके जी क्रांतिकारी दे, उन्हां दी घरे नजरबंदी कीती हुई है। चलो वह पर आए भी बड़ा चिर नजरबंदी रह जूगी, वह 10-20 मिनटां तक क्रिया टुट जूगी उन्होंने, सारे उन्होंने कट्ठे हो रहे ने। सो मैं गल करदा सीगा भी असी तां उत्थे जा रहे सीगे तेरे घरे, ते तू कहता रोकता भी भाई जान नहीं देना जिहदे नाल सड़कां रुक गईआं, फिर हुण तू ऐ दस भी सड़कां तू रुकवाईआं कि जथेबंदियां ने रोकीआं ने? क्यों भाई तुसी दसो, सरकार ने रोकीआं ना सड़कां, आपां ने रोकीआं। इस करके जिन्ने बेचारे आह ट्रैफिक वाले वीर ट्रकां वाले होर दूरे नेड़े जाण वाले आ रहे आ, उन्हां नूं भी दस दिओ उन्हां नूं भी भाई असी तां गांह जाणा। हुण इन्हां ने की कीता, पुल रोक लिया मंडी कलां वाला दा भी, चल इह लोकल रोड है, इह कोई वड्डी रोड नहीं, चल इत्थे आथन तिकर बैठे रहणगे ते इहनां दा प्रोग्राम फलॉप हो जूगा। इस मनसे दे नाल इन्हां ने रोकी है, पर इन्हां दा इह आपां जिहड़ा मनसा पूरा नहीं होण देणा। तुसीं रोटी खा लो, जे किसे ने नहीं खाधी जां पिंड चों कोई नहीं आया फोन फून करके सद लो अद्धा घंटा, अद्धे घंटे नूं आपां गाहां वधणा है। उदों तिकर जिहड़े कोई अपने जथेबंदियां दे सीनियर आगूआं नहीं भी पहुंचे उह भी पहुंच जाणगे, अद्धा घंटा हैगा आपां इन्हां दा जिहड़ा फलॉप इन्हां दा जिहड़ा चाल है इह अपने प्रोग्राम नूं फलॉप करना चाहुंदे, आपां इन्हां दी चाल नूं फलॉप करना। अगली गल है जिहड़ी भाने सिद्धू दा, कई अधिकारी भी कह दिंदे आ कई होर भी कह दिंदे आ सानू आह सोशल मीडिया ते कमेंट करदे आ भी किसान जथेबंदियां वाले ने की लैणा, सिद्धूपुर वालिआं ने वीकेजू क्रांतिकारी वाले ने की लैणा, उह आपदे किसान मसलिआं ते लड़न, उहने भाने सिद्धू तों की लैणा? कहण दा भाव उह सवाल कर रहे आ भी तुसीं बिना वजह ही
ਇਹਦੇ ਮਾਗਰ ਤੁਰ ਪਏ। ਇਹ ਬੰਦੇ ਦੀ ਤਾਂ ਬੋਲੀ ਨਹੀਂ ਠੀਕ, ਇਹਨੂੰ ਇਹ ਤਾਂ ਬਹੁਤ ਕਰਾਫਟ ਹੈ ਇਹਦੀ ਬੋਲੀ ਜਾਂ ਹੋਰ ਕਈ ਕਿਸਮ ਦੀਆਂ ਜਿਹੜੀਆਂ ਉਹਦੇ ਕਿਰਦਾਰ ਬਾਰੇ ਗੱਲਾਂ ਕੀਤੀਆਂ ਜਾ ਰਹੀਆਂ ਨੇ। ਪਰ ਭਰਾਵੋ ਆਪਾਂ ਉੱਥੇ ਮੀਟਿੰਗ ਹੋਈ ਹੈ 1 ਤਰੀਕ ਨੂੰ 4 ਘੰਟੇ ਪੁਲਿਸ ਦੇ ਉੱਚ ਅਧਿਕਾਰੀਆਂ ਨਾਲ, ਉਦੋਂ ਪਹਿਲਾਂ 1 ਤਰੀਕ ਤੋਂ ਪਹਿਲਾਂ 31 ਤਰੀਕ ਨੂੰ ਹੋਈ ਸੀ। ਉੱਥੇ ਆਪਾਂ ਇਹੀ ਗੱਲ ਕੀਤੀ ਹੈ ਬਈ ਸਾਡਾ ਅਸੀਂ ਜਾਤੀ ਤੌਰ ਤੇ ਨਹੀਂ ਭਾਨੇ ਸਿੱਧੂ ਮਗਰ ਆ ਰਹੇ, ਅਸੀਂ ਆ ਰਹੇ ਹਾਂ ਜਿਹੜਾ ਇਹ ਟਰੈਵਲਿੰਗ ਏਜੰਟਾਂ ਦੀ ਲੁੱਟ ਦਾ ਮਸਲਾ, ਅਸੀਂ ਉਹਦੇ ਅੰਕੜਾ ਰੱਖਿਆ ਸੀਗਾ ਪੁਲਿਸ ਅਧਿਕਾਰੀਆਂ ਅੱਗੇ, ਉਹ ਰੱਦ ਨਹੀਂ ਕਰ ਸਕੇ। 14,000 ਕਰੋੜ ਰੁਪਈਆ ਲੋਕਾਂ ਦਾ, ਜਿਹੜੇ ਸਾਡੇ ਮੁੰਡੇ ਆ ਕਿਸਾਨਾਂ ਦੇ ਮਜ਼ਦੂਰਾਂ ਦੇ ਧੀਆ ਪੁੱਤ ਹੈ, ਬਾਹਰ ਜਾਣਾ ਚਾਹੁੰਦੇ ਆ ਬੇਰੁਜ਼ਗਾਰੀ ਚੋਂ, ਟਰੈਵਲਿੰਗ ਏਜੰਟਾਂ ਦੇ ਵਿੱਚ ਜਿਹੜੇ ਪੰਜਾਬ ਦੇ ਵਿੱਚ ਫਸਿਆ, ਉਹ 14,000 ਕਰੋੜ ਹੈ। ਕੋਈ ਇੱਕ ਨਹੀਂ, ਕੋਈ ਦੋਰ ਨਹੀਂ। ਅਸੀਂ ਕਿਹਾ, ਉਹਨਾਂ ਨੂੰ ਚੈਲੰਜ ਕੀਤਾ ਉਦੇ ਮੀਟਿੰਗ ਚ ਵੀ ਤੁਸੀਂ ਰੱਦ ਕਰੋ ਵੀ ਜੇ 14,000 ਕਰੋੜ ਹੈ ਨਹੀਂ, ਤੇ ਨਾਲ ਹੀ ਅਸੀਂ ਦੱਸਿਆ ਵੀ ਇੱਕ ਇੱਕ ਜ਼ਿਲ੍ਹੇ ਦੇ ਵਿੱਚ 100 ਨੇ, ਹਜ਼ਾਰਾਂ ਸ਼ਿਕਾਇਤਾਂ ਇਹਨਾਂ ਦੇ ਖਿਲਾਫ ਆ ਗਈਆਂ ਹੋਈਆਂ ਨੇ ਟਰੈਵਲਿੰਗ ਏਜੰਟਾਂ ਦੇ ਵਿੱਚ। ਤਾਂ ਖੁਦ ਇੱਕ ਮੰਨ ਵੀ ਗਿਆ ਉਹਨਾਂ ਦਾ ਅਧਿਕਾਰੀ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਕਹਿੰਦੇ ਵੀ ਤੁਸੀਂ ਸਾਡਾ ਨਾਂ ਲਿਆ ਕਰੋ ਸਟੇਜ ਤੋਂ। ਉਹ ਕਹਿੰਦਾ ਵੀ ਠੀਕ ਹੈ ਜੀ ਤੁਹਾਡੀ ਗੱਲ, 3500 ਕੇਸ ਹੈ ਜਿਹੜੀਆਂ ਸ਼ਿਕਾਇਤਾਂ ਟਰੈਵਲਿੰਗ ਏਜੰਟਾਂ ਦੇ ਖਿਲਾਫ, ਸ਼ਿਕਾਇਤਾਂ ਕਹਿ ਲਓ ਜਾਂ ਕੇਸ ਕਹਿ ਲਓ, ਉਹ ਇਕੱਲੇ ਆਪਣਾ ਜਲੰਧਰ ਜ਼ਿਲ੍ਹੇ ਦੇ ਵਿੱਚ ਹੈ। ਇਹ ਅਸਲ ਚ ਮਸਲਾ ਜਿਹੜੇ ਕੀ ਕਰਦੇ ਆ, ਦਫ਼ਤਰ ਖੋਲ ਲਿਆ, ਪੈਸੇ ਇਕੱਠੇ ਕੀਤੇ, ਸਭ ਜਵਾਬ ਦਿਖਾਏ ਵੀ ਤੈਨੂੰ ਬਸ ਵੀਜ਼ਾ ਲਵਾ ਦਾਂਗੇ, ਤੇਰਾ ਟਰੈਵਲਿੰਗ ਏਜੰਟ ਦੇ ਆਪਣਾ ਤੇਰਾ ਤੈਨੂੰ ਭੇਜ ਦਿਆਂਗੇ ਬਾਹਰ। ਉਹ ਕੱਚੀਆਂ ਐਵੇਂ ਜਾਲੀ ਜਿਹਾ ਕਾਗਜ਼ ਵੀ ਦੇ ਦਿੰਦੇ ਆ ਵੀ ਆ ਉਸ ਤੋਂ ਤੇਰੀ ਫਾਈਲ ਲੱਗ ਗਈ, ਫਲਾਨਾ ਹੋ ਗਿਆ, ਝੌਂਕਾ ਹੋ ਗਿਆ, ਹੁੰਦਾ ਕੱਖ ਨਹੀਂ ਇਹ। ਤੇ ਜਦੋਂ ਪਤਾ ਲੱਗਦਾ ਵੀ ਇਹ ਤਾਂ ਜਾਲੀ ਆ ਸਾਰਾ ਕੁਛ, ਜਦੋਂ ਉਹਦਾ ਦਫ਼ਤਰ ਭਾਲਣ ਜਾਂਦੇ ਬੰਦੇ, ਉੱਥੇ ਦਫ਼ਤਰ ਹੀ ਨਹੀਂ ਹੁੰਦਾ, ਜੀਰ ਕੋ ਉਹ ਜਿੰਦਾ ਲਾ ਕੇ ਗਾਂਹ ਤੁਰ ਜਾਂਦੇ ਆ। ਇਹੋ ਜਿਹੇ ਕਿੰਨੇ ਕੇਸ ਹੈ ਆ ਸਾਡੇ ਫੂਲ ਦੇ ਵਿੱਚ ਵੀ, ਇਹ ਟਰੈਵਲਿੰਗ ਏਜੰਟਾਂ ਦੀ ਲੁੱਟ ਵਾਲਾ ਉਸ ਜਿਹੜੇ ਘਰ ਉਹ ਕਰ ਰਹੇ ਸੀ ਆਇਆ ਸੀ। ਉਹ ਹਿਮਾਚਲ ਤਿੱਕਰ ਦੇ, ਹੁਸ਼ਿਆਰਪੁਰ ਤਿੱਕਰ ਦੇ ਜਿਹੜੇ ਬੰਦੇ ਆ, ਇੱਕ ਫੂਲ ਦਾ ਜਿਹੜਾ ਏਜੰਟ ਆ ਉਹੀ ਲੁੱਟੀ ਜਾਂਦਾ ਸੀ। ਚਲੋ ਕੁਛ ਅਸੀਂ ਵਾਪਸ ਵੀ ਕਰਵਾਏ ਨੇ, ਸੋ ਇਸ ਕਰਕੇ ਉਹ ਕਹਿੰਦੇ ਫੂਲ ਦਾ ਕੇਸ ਨਹੀਂ, ਮੈਂ ਕਹਿੰਦਾ ਵੀ ਪਿੰਡ ਪਿੰਡ ਇਹ ਟਰੈਵਲਿੰਗ ਏਜੰਟ ਦਾ ਕੇਸ ਹੈ। ਜਦੋਂ ਉਹਨਾਂ ਦੀ ਸ਼ਿਕਾਇਤ ਕਰਦੇ ਉਹ ਕਹਿੰਦੇ ਵੀ ਸਾਡਾ ਘਰਾਓ ਨਾ ਕਰੋ। ਅਸੀਂ ਉਹਨਾਂ ਦਾ ਘਰ ਘੇਰ ਕੇ 2 ਦਿਨ ਕੀਤਾ, ਸਾਰਿਆਂ ਦੇ ਪੈਸੇ ਵਾਪਸ ਕਰਾਤੇ। ਉਹ ਬੰਦਾ ਕੇਸ ਬਣਾਉਂਦਾ ਕੀ ਕਹਿੰਦਾ, ਭਾ ਪੁਲਿਸ ਦਾ ਮਿਲੀ ਭੁਗਤ ਹੈ, ਕਿਹੋ ਜਿਹਾ ਕੇਸ ਬਣਾਉਣਾ ਉਹਨੇ? ਪਹਿਲੀ ਗੱਲ ਤਾਂ ਕੇਸ ਬਣਾਉਂਦੇ ਹੀ ਨਹੀਂ, ਜੇ ਬਣਾਉਣਗੇ ਤਾਂ ਦੂਜੇ ਦਿਨ ਉਹ ਜ਼ਮਾਨਤ ਤੇ ਬਾਹਰ ਆ ਜਾਂਦੇ। ਉਦੋਂ ਬਾਅਦ ਕਹਿੰਦੇ ਲੈ ਭਾਈ ਵੀ ਹੁਣ ਤੁਸੀਂ ਕੀ ਕਹੋਗੇ, ਹੁਣ ਅਸੀਂ ਆਪਣਾ ਕੇਸ ਬਣ ਗਿਆ, ਹੁਣ ਅਦਾਲਤ ਜਿਵੇਂ ਮਰਜ਼ੀ ਕਰੇ। ਸੋ ਸਾਰਾ ਜਿਹੜਾ ਇਹ ਰਲ ਮਿਲ ਕੇ ਪੁਲਿਸ ਅਧਿਕਾਰੀਆਂ ਦਾ ਤੇ ਟਰੈਵਲਿੰਗ ਏਜੰਟਾਂ ਦਾ ਰਲ ਕੇ ਇਹ ਹੋ ਰਿਹਾ ਧੰਦਾ, ਜਿਹੜਾ ਉਹ ਧੰਦੇ ਦੇ ਖਿਲਾਫ ਉਹ ਬੋਲਿਆ ਸੀ ਭਾਨਾ ਸਿੱਧੂ। ਐ ਨੇ ਵੀ ਇਕੱਲਾ ਭਾਨਾ ਸਿੱਧੂ ਬੋਲਿਆ, ਭਾਨੇ ਸਿੱਧੂ ਨੇ ਵੀ ਕੁਛ ਕੇਸ ਆ ਜਿਹੜੇ ਟਰੈਵਲ ਏਜੰਟਾਂ ਦੇ, ਉਹ ਲਏ ਉਹਨਾਂ ਤੋਂ ਪੈਸੇ ਵਾਪਸ ਕਰਾਏ। ਚਲੋ ਉਹਨਾਂ ਨਾਲ ਤੂੰ ਮੈਂ ਵੀ ਹੋਈ ਹੋਊਗੀ, ਜੇ ਹੁਣ ਮੂਹਰੇ ਟਰੈਵਲ ਏਜੰਟ ਪੁੱਠਾ ਬੋਲੂਗਾ ਫਿਰ ਮੂਹਰੇ ਉਹਦੇ ਐਦਾ ਨੀਵੀਂ ਤਾਂ ਪੈਂਦੀ ਨਹੀਂ, ਫਿਰ ਉਹਦਾ ਜਵਾਬ ਉਹਦੀ ਭਾਸ਼ਾ 'ਚ ਦਿੱਤਾ ਜਾਂਦਾ ਜੇ ਇਹੋ ਜਿਹੀ 'ਚ ਮੂਹਰੋ ਦੇਣ। ਉਹ ਕਿਹੜਾ ਘੱਟ ਹੈ ਟਰੈਵਲਿੰਗ ਏਜੰਟ, ਉਹਨਾਂ ਦੀ ਸਰਕਾਰੀ ਦਰਬਾਰੇ ਜ਼ੋਰ ਹੈ, ਉਹਨਾਂ ਦਾ ਪੋਲੀਟੀਕਲ ਪਾਰਟੀਆਂ ਦੇ ਵਿੱਚ ਜ਼ੋਰ ਹੈ, ਉਹ ਟਿੱਚ ਸਮਝਦੇ ਆਮ ਬੰਦੇ ਨੂੰ ਤਾਂ ਸੁਣਦਾ ਹੀ ਨਹੀਂ। ਅਗਲਾ ਕਹਿੰਦਾ ਕੁੱਟ ਕੇ ਸਾਲਾ ਬਾਹਰ ਭੇਜ ਦਾਂਗਾ ਤੈਨੂੰ ਜੇ ਮੁੜ ਕੇ ਗੱਲ ਕੀਤੀ ਹੈ, ਇਕੱਲਾ ਕਹਿੰਦਾ ਬੰਦਾ ਉਹਨਾਂ ਦੇ ਖਿਲਾਫ ਬੋਲ ਹੀ ਨਹੀਂ ਸਕਦਾ। ਸੋ ਇਸ ਕਰਕੇ ਇਹ ਮਾਮਲਾ ਟਰੈਵਲਿੰਗ ਏਜੰਟਾਂ ਰਾਹੀਂ ਜਿਹੜੀ 14,000 ਕਰੋੜ ਦੀ ਲੁੱਟ ਹੈ ਉਹਦਾ ਮਾਮਲਾ ਇਹ, ਭਾਨੇ ਸਿੱਧੂ ਦਾ ਨਹੀਂ। ਸੋ ਕਿਸਾਨ ਜਥੇਬੰਦੀਆਂ ਨੇ ਵੀ ਕੇਸ ਲਏ ਹੈ, ਭਾਨੇ ਸਿੱਧੂ ਨੇ ਵੀ ਲਏ, ਇਸ ਕਰਕੇ ਮਸਲਾ ਹੈਗਾ ਸਰਬ ਸਾਂਝਾ। ਤਾਂ ਕਰਕੇ ਕਿਸਾਨ ਜਥੇਬੰਦੀਆਂ ਨੇ ਇਹ ਮਸਲਾ ਚੱਕਿਆ ਤੇ ਸਾਰੇ ਹੀ ਮੰਨਦੇ ਨੇ, ਸੋਸ਼ਲ ਮੀਡੀਆ ਤੇ ਤੁਸੀਂ ਪੜ੍ਹ ਲਓ, ਭਾਵੇਂ ਦੋਨੇ ਨਰੇਟਿਵ ਸਿਰਜਣ ਦੀ ਕੋਸ਼ਿਸ਼ ਕਰ ਰਹੇ ਆ, ਪੁਲਿਸ ਵਾਲੇ, ਸਰਕਾਰ, ਟਰੈਵਲਿੰਗ ਏਜੰਟ ਰਲ ਕੇ ਇੱਕ ਨਰੇਟਿਵ ਇਹ ਸਿਰਜ ਰਹੇ ਆ ਵੀ ਯਾਰ ਬੰਦਾ ਖੱਚ ਬੰਦਾ, ਉਹ ਤਾਂ ਕ੍ਰੈਕ ਮਾਈਂਡਡ ਬੰਦਾ, ਉਹਨੂੰ ਤਾਂ ਭਾਸ਼ਾ ਉਹਦੀ ਤਾਂ ਬਹੁਤ ਭੱਦੀ ਭਾਸ਼ਾ, ਵੀ ਉਹੋ ਜਿਹੇ ਬੰਦੇ ਤੋਂ ਕੀ ਲੈਣਾ। ਸੋ ਉਹ ਇੱਕ ਇਹ ਨਰੇਟਿਵ ਸਿਰਜਿਆ ਜਾ ਰਿਹਾ। ਤਾਂ ਕਿ ਕੁਛ ਕਰੀ ਜਾਵੇ ਸਰਕਾਰ, ਲੋਕ ਬੋਲਣ ਨਾ। ਦੂਜਾ ਨਰੇਟਿਵ ਹੈਗਾ ਵੀ ਯਾਰ
ਉਹਦਾ ਜਾਤੀ ਮਾਮਲਾ ਕਿਸੇ 'ਚ ਕੋਈ ਨੁਕਸ ਹੋ ਸਕਦਾ ਕੋਈ ਪਰ ਅਸੀਂ ਜਿਹੜੀ ਲੜਾਈ ਆ ਉਹ ਹੈਗੀ ਆ ਟਰੈਵਲਿੰਗ ਏਜੰਟਾਂ ਦੀ ਜਿਹੜੀ ਸਰਕਾਰ ਨਾਲ ਮਿਲੀ ਭੁਗਤ ਕਰਕੇ ਲੁੱਟ ਦੀ ਲੜਾਈ ਹੈ ਲੁੱਟ ਵਿਰੁੱਧ ਉਹ ਹੈ ਅਸਲ 'ਚ ਸੋ ਆਪਾਂ ਉਹਦੇ 'ਚੋਂ ਇਹ ਮਸਲੇ ਨੂੰ ਹੱਥ ਪਾਇਆ ਦੂਜੀ ਗੱਲ ਇਹ ਵੀ ਹੈਗੀ ਹੈ ਜੇ ਇੱਕ ਵਿਅਕਤੀ ਦੇ ਨਾਲ ਜਾਂ ਇੱਕ ਜਥੇਬੰਦੀ ਦੇ ਨਾਲ ਧੱਕਾ ਹੁੰਦਾ ਹੈ ਤੁਹਾਨੂੰ ਪਤਾ ਲੱਗ ਜਾਂਦਾ ਬਿਲਕੁਲ ਵੀ ਯਾਰ ਇਹ ਬਿਲਕੁਲ ਨਜਾਇਜ਼ ਹੈ ਪਹਿਲੀ ਗੱਲ ਤਾਂ ਜਿਹੜੀਆਂ ਆਉਂਦੀਆਂ ਉਹ ਕੱਢ ਕੇ ਵੀਡੀਓ ਪਾ ਰਹੇ ਨੇ ਉਹ ਪੁਰਾਣੀਆਂ ਵੀਡੀਓ ਹੈ ਕੋਈ 5 ਸਾਲ ਪੁਰਾਣੀ ਹੈ ਕੋਈ 6 ਸਾਲ ਪੁਰਾਣੀ ਹੈ ਜਦੋਂ ਉਹਨਾਂ ਨੇ ਇੱਕ ਜਿਵੇਂ ਆਮ ਪਿੰਡਾਂ 'ਚ ਕਈ ਯੂਟਿਊਬਰ ਚੱਲ ਵੀ ਪੈਂਦੇ ਇੱਕ ਉਹ ਮਨੋਰੰਜਨ ਦੀ ਟਾਈਪ ਲੋਕਾਂ ਦੀ ਖਾਤਰ ਹਾਸੀ ਮਜ਼ਾਕ ਵਾਲੀ ਜਾਂ ਹੋਰ ਹੈ ਜਿਹਦੇ ਵਿੱਚ ਕੋਈ ਗਲਤ ਉੱਪਰ ਟਾਈਪ ਵੀ ਚੀਜ਼ਾਂ ਹੁੰਦੀਆਂ ਨੇ ਮਤਲਬ ਜਿਹੜੀਆਂ ਪੁਰਾਣੀਆਂ ਹੈਗੀਆਂ ਨੇ ਜਿਵੇਂ ਕੋਈ ਭਾਂਡਾ ਭਗੌੜਾ ਹੈਗਾ ਉਹਦੀਆਂ ਹੈਗੀਆਂ ਨੇ ਹੋਰ ਕਿੰਨੇ ਇਹੋ ਜਿਹੇ ਯੂਟਿਊਬਰ ਹੈ ਜਿਨ੍ਹਾਂ ਦੀਆਂ ਕੋਈ ਵੱਧ ਉਹਦਾ ਮਨੋਰੰਜਨ ਟਾਈਪ ਹੀ ਹੁੰਦਾ ਉਹਦਾ ਹੋਰ ਕੁਛ ਨੀ ਮਨੋਰਥ ਹੁੰਦਾ ਇਦੋਂ ਵੱਧ ਸੋ ਇਹੋ ਜਿਹੀਆਂ ਪੁਰਾਣੀਆਂ ਚੱਕ ਚੱਕ ਕੇ ਉਹ ਪਾਈਆਂ ਜਾ ਰਹੀਆਂ ਨੇ ਪਰ ਜਿਹੜੇ ਹੁਣ ਉਹਦੇ ਤੇ ਕੇਸ ਪਾਇਆ ਧੜਾ ਧੜ ਪਹਿਲਾਂ ਜਿਹਦੇ ਤੇ ਜ਼ਮਾਨਤ ਹੋ ਗਈ ਸੀ ਦੂਜਾ ਹੋਰ ਪਾਤਾ ਜਿਹਦੇ ਤੇ ਚੈਨੀ ਚੋਰੀ ਵਾਲਾ ਪਟਿਆਲੇ ਵਾਲਾ ਤੀਜਾ ਮੁਹੱਲੀ ਵਾਲਾ ਚੌਥਾ ਇੱਧਰ ਅਵੋਰ ਵਾਲਾ ਇੱਥੋਂ ਤੀਕਰ ਕੇ ਉਹਦਾ ਜਿਹੜਾ ਭਰਾ ਹੈਗਾ ਉਹਨੂੰ ਵੀ ਇੱਕ ਕੇਸ ਦੇ ਵਿੱਚ ਇਨਵੋਲਵ ਕਰ ਲਿਆ ਜਿੱਥੇ 29 ਤਰੀਕ ਨੂੰ ਕੋਰਟ ਦੁਨੇ ਕੱਟ ਸੀਗਾ ਸੋ ਇਹ ਸਾਰਿਆਂ ਦੀ ਲਗਭਗ ਤੁਸੀਂ ਕਮੈਂਟ ਪੜ੍ਹ ਲਓ ਥੱਲਿਆਂ ਦੇ ਸਾਰਿਆਂ ਦੇ ਹੈਗੇ ਆ ਵੀ ਯਾਰ ਜਿਹੜੇ ਹੁਣ ਹੈਗੇ ਆ ਉਹ ਤੋਂ ਈਨ ਮਨਾਉਣ ਦੀ ਖਾਤਰ ਉਹ ਠੀਕ ਹੈ ਕਈ ਵਾਰੀ ਆਪਣੇ ਨੂੰ ਲੱਗਦਾ ਵੀ ਯਾਰ ਇਕੱਲਾ ਬੰਦਾ ਹੈਗਾ ਜੇ ਮਗਰ ਕਿਹੜਾ ਕੋਈ ਜਥੇਬੰਦੀ ਹੈ ਅਗਲਾ ਸਰਕਾਰ ਤੋਂ ਡਰਦਾ ਕੇਸਾਂ ਤੋਂ ਡਰਦਾ ਈਨ ਮੰਨ ਜਾਂਦਾ ਹੈ ਈਨ ਮੰਨਣ ਦਾ ਭਾਵ ਹੈ ਵੀ ਯਾਰ ਠੀਕ ਹੈ ਮੈਥੋਂ ਗਲਤੀ ਹੋ ਗਈ ਗਾਹਾਂ ਨੂੰ ਨਹੀਂ ਮੈਂ ਕਰਦਾ ਇੰਨੀ ਕੀ ਕਹਾਣੀ ਹੈ ਹੋਰ ਬਾਹਲਾ ਕੁਛ ਨੀ ਪਰ ਇੱਕ ਗੱਲ ਹੈਗੀ ਹੈ ਵੀ ਉਹਨੇ ਅਜੇ ਤੱਕ ਈਨ ਮੰਨੀ ਨੀ ਉਹਨੇ ਕਿਹਾ ਨੀ ਵੀ ਮੈਥੋਂ ਗਲਤੀ ਹੋ ਗਈ ਉਹਨੇ ਇਹ ਗੱਲ ਕਹੀ ਨੀ ਵੀ ਮੈਂ ਟਰੈਵਲ ਏਜੰਟਾਂ ਦੇ ਖਿਲਾਫ ਨਹੀਂ ਬੋਲੂੰਗਾ ਜੇ ਉਹਨੇ ਇੰਨੀ ਗੱਲ ਕਹਿਤੀ ਹੁੰਦੀ ਤਾਂ ਹੁਣ ਨੂੰ ਨਿਬੜ ਗਿਆ ਹੁੰਦਾ ਉਹਦੇ ਵੀ ਜਿੱਦਾਂ ਸਾਡੀ ਮੀਟਿੰਗ ਹੋਈ ਹੈ ਅਧਿਕਾਰੀ ਕਹਿੰਦੇ ਆ ਵੀ ਅਸੀਂ ਛੱਡ ਦਿੰਦੇ ਹਾਂ ਵੀ ਮਾੜਾ ਜਿਹਾ ਤੋਂ ਕਹਾ ਦਿਓ ਵੀ ਭਾਈ ਮੈਂ ਮੁੜ ਕੇ ਨਹੀਂ ਇਹ ਕੰਮ ਕਰਦਾ ਇੰਨੀ ਗੱਲ ਹੀ ਕਹਾ ਦਿਓ ਅਸੀਂ ਆਖਿਆ ਵੀ ਇਹਦਾ ਭਾਵ ਹੈ ਇਹੀ ਤਾਂ ਫਿਰ ਮਾਫ਼ੀ ਮੰਗਾਉਣੀ ਹੈ ਇਹੀ ਤਾਂ ਈਨ ਮਨਾਉਣੀ ਹੈ ਜੇ ਉਹਨੇ ਹਾਂ ਅਸੀਂ ਇੰਨੀ ਗੱਲ ਕਹਿਤੀ ਸੀਗੀ ਲੱਖਾ ਸਿੰਘ ਸਧਾਣਾ ਵੀ ਸੀਗਾ ਮੀਟਿੰਗ ਦੇ ਵਿੱਚ ਕਾਕਾ ਸਿੰਘ ਕੋਰੜਾ ਵੀ ਸੀ ਮੈਂ ਵੀ ਸੀ ਹੋਰ ਵੀ ਕਿਸਾਨ ਆਗੂ ਸੀ ਵੀ ਅਸੀਂ ਇੰਨੀ ਗੱਲ ਦੀ ਜ਼ਿੰਮੇਵਾਰੀ ਲੈਂਦੇ ਹਾਂ ਵੀ ਕਿਸੇ ਤੇ ਜਾਤੀ ਅਟੈਕ ਬੋਲਣ ਦੇ ਸਮੇਂ ਭਾਸ਼ਣ ਦੇਣ ਦੇ ਸਮੇਂ ਵੀਡੀਓ ਪਾਉਣ ਦੇ ਸਮੇਂ ਕਿਸੇ ਤੇ ਨਿੱਜੀ ਅਟੈਕ ਜਾਤੀ ਅਟੈਕ ਨਹੀਂ ਕੀਤਾ ਜਾਊਗਾ ਇਹਦੀ ਅਸੀਂ ਇੰਨੀ ਗੱਲ ਤੋਂ ਜ਼ਿੰਮੇਵਾਰੀ ਲੈਂਦੇ ਹਾਂ ਭਾਵੇਂ ਸਿੱਧੂ ਤੋਂ ਵੀ ਜ਼ਿੰਮੇਵਾਰੀ ਲੈਂਦੇ ਹਾਂ ਪਰ ਜੇ ਤੁਸੀਂ ਕਹੋ ਵੀ ਟਰੈਵਲਿੰਗ ਏਜੰਟਾਂ ਦੇ ਨਾਲ ਖਿਲਾਫ ਜਾਂ ਜਿਹੜੇ ਪੁਲਿਸ ਅਧਿਕਾਰੀ ਹੈ ਉਹ ਟਰੈਵਲ ਏਜੰਟਾਂ ਨਾਲ ਰਲ ਕੇ ਧੰਦਾ ਕਰਾ ਰਹੇ ਆ ਵੀ ਉਹਨਾਂ ਤੇ ਤੁਸੀਂ ਕੋਈ ਕ੍ਰਿਟੀਸਾਈਜ਼ ਨਾ ਕਰੋ ਉਹਨਾਂ ਦੀ ਕੋਈ ਲੋਚਣਾ ਨਾ ਕਰੋ ਸਰਕਾਰ ਦੀਆਂ ਨੀਤੀਆਂ ਦੇ ਵਿਰੁੱਧ ਨਾ ਬੋਲੋ ਇਹ ਅਸੀਂ ਕੋਈ ਨਾ ਅਸੀਂ ਆਪਦੀ ਗਰੰਟੀ ਦਿੰਦੇ ਹਾਂ ਤੇ ਨਾ ਕਿਸੇ ਦੀ ਹੋਰ ਦੀ ਆ ਭਾਵੇਂ ਤੁਸੀਂ ਛੱਡਣਾ ਛੱਡੋ ਨਾ ਛੱਡਣਾ ਨਾ ਛੱਡੋ ਫਿਰ ਉਹ ਕਹਿੰਦੇ ਵੀ ਚਲੋ ਜੀ ਤੁਸੀਂ ਐਂ ਕਰਦੇ ਹੋ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਅਸੀਂ ਜਿਹੜਾ ਉਹਤੇ ਨਵਾਂ ਕੇਸ ਕੋਈ ਨਹੀਂ ਪਾਵਾਂਗੇ ਪੁਰਾਣੇ ਕੇਸ ਹੈ ਜਿਹੜੇ ਉਹਨਾਂ ਦਾ ਪ੍ਰੋਸੀਜਰ ਸ਼ੁਰੂ ਕਰ ਦਿੰਦੇ ਹਾਂ ਕੈਂਸਲੇਸ਼ਨ ਵਾਲਾ ਤੇ ਉਹਦੀ ਰਿਹਾਈ ਵਾਲਾ ਵੀ ਪ੍ਰੋਸੀਜਰ ਸ਼ੁਰੂ ਕਰ ਦਿੰਦੇ ਹਾਂ ਪਰ ਕੋਈ ਨਾ ਕੋਈ ਥੋੜਾ ਘਣਾ ਟਾਈਮ ਤਾਂ ਲੱਗੂਗਾ ਤੁਸੀਂ ਸਾਨੂੰ 5-7 ਦਿਨ ਹਫ਼ਤਾ ਦਿਓ ਤੁਸੀਂ ਆਹ ਜਿਹੜਾ 3 ਤਰੀਕ ਵਾਲਾ ਪ੍ਰੋਗਰਾਮ ਹੈ ਪਿੱਛੇ ਪਾ ਦਿਓ 10 ਦਿਨ ਪਿੱਛੇ ਪਾ ਦਿਓ ਅਸੀਂ ਤੁਹਾਡੀ ਗੱਲ ਮੰਨ ਲੈਂਦੇ ਹਾਂ ਰਿਹਾਈ ਕਰ ਦਿੰਦੇ ਹਾਂ ਕੇਸਾਂ ਨੂੰ ਕੈਂਸਲ ਕਰ ਦਿਆਂਗੇ ਇੱਥੋਂ ਤੀਕਰ ਗੱਲ ਮੰਨੀ ਖੜੇ ਹੈ ਪਰ ਨਾਲ ਹੀ ਉਹ ਅਧਿਕਾਰੀਆਂ ਦੀ ਸੱਚੀ ਗੱਲ ਆ ਜਾਂਦੀ ਹੈ ਇੱਕ ਅਧਿਕਾਰੀ ਕਹਿੰਦਾ ਵੀ ਮੈਂ ਅੱਜ ਹੀ ਮੇਰੀ ਫੋਨ ਤੇ ਭਾਵੇਂ ਸਿੱਧੂ ਦੇ ਨਾਲ ਘੰਟਾ ਗੱਲਬਾਤ ਹੋਈ ਹੈ ਗੱਲ ਇਹੀ ਕੀਤੀ ਹੋਣੀ ਵੀ ਯਾਰ ਕਿਉਂ ਅੜਿਆ ਖੜਾ ਤੂੰ ਮੰਨ ਜਾ ਕਹਿ ਦੇ ਮਾੜੀ ਜਿਹੀ ਗੱਲ ਕਹਿ ਦੇ ਵੀ ਯਾਰ ਠੀਕ ਹੈ ਮੈਂ ਗੱਲ ਨੂੰ ਨੀ ਕਰਦਾ ਇੰਨੀ ਪਰ ਇੰਨੇ ਨਾਲ ਗੱਲ ਬਣ ਜੂਗੀ ਪਰ ਉਹਦੀ ਮੇਰਾ ਖਿਆਲ ਹੈ ਘੰਟੇ ਦੀ ਜਿਹੜੀ ਉਹਨੇ ਉਹ ਅਫਸਰ ਨੇ ਉਹਦੀ ਮੀਟਿੰਗ ਕਰਾਈ ਹੋਣੀ ਹੈ ਜਾਂ ਉਹਦੇ ਤੇ ਕਲਾਸ ਲਾਈ ਹੋਣੀ ਹੈ ਉਹਦੇ ਤੇ ਅਸਰ ਨਹੀਂ ਹੋਇਆ ਹੋਣਾ ਜਿਹਦੇ ਕਰਕੇ ਗੱਲ ਫਸੀ ਖੜੀ ਹੈ ਅਸੀਂ ਜਦੋਂ ਫਿਰ ਕਹਿੰਦੇ ਅਸੀਂ ਉਹਨਾਂ ਨੂੰ ਇਹ ਵੀ ਕਿਹਾ ਵੀ ਚਲੋ ਜਿਹੜੀ ਕੈਂਸਲੇਸ਼ਨ ਵਾਲੀ ਕੇਸਾਂ ਵਾਲੀ ਗੱਲ ਹੈਗੀ ਹੈ ਉਹ ਤੇ ਟਾਈਮ ਲੱਗ ਜਾਂਦਾ
कैंसलेशन वाली भरने पैंदे आ कागज पत्र हफ्ता दस दिन लग जाता। असीं कहा तुसीं भावें 20 दिन लै लो पर रिहाई उहदी अज कर दिओ, रिहाई उहदी बिना शर्त बिना जमानत तो अज कर दिओ ते उहदे जिहड़े केस कैंसल करने आ उहदे भावें तुसीं 10 दिन लै लो 20 दिन लै लो तां असीं जिहड़ा 3 तरीक वाला प्रोग्राम है उहनूं असीं कैंसल कर देंगे, उहनूं असीं मुलतवी कर देंगे। पर ਉਹ ਕਹਿੰਦੇ ਵੀ ਨਹੀਂ ਜੀ ਇਹ ਸ਼ਿਕਾਇਤ ਹੈ ਜਿਹੜੀ, ਜੇ ਤਾਂ ਸਾਡੇ ਕੋਲ ਸਿੱਧਾ ਪੁਲਿਸ ਕੇਸ ਹੁੰਦਾ ਅਸੀਂ ਅੱਜ ਹੀ ਰਿਹਾਈ ਕਰ ਦਿੰਦੇ। ਪਰ ਇਹ ਇੱਕ ਪ੍ਰਾਈਵੇਟ ਬੰਦੇ ਵੱਲੋਂ ਸ਼ਿਕਾਇਤ ਹੈ, ਪ੍ਰਾਈਵੇਟ ਬੰਦਿਆਂ ਵੱਲੋਂ ਭਾਵ ਉਹ ਜਿਹੜੇ ਟਰੈਵਲਿੰਗ ਏਜੰਟਾਂ ਵੱਲੋਂ, ਇਸ ਕਰਕੇ ਉਹ ਪ੍ਰਾਈਵੇਟ ਸ਼ਿਕਾਇਤ ਹੋਣ ਕਰਕੇ ਅਸੀਂ ਕੈਂਸਲ ਬਿਨਾਂ ਸ਼ਰਤ ਕਹਿਣ ਦਾ ਭਾਵ ਉਹਨੂੰ ਨਹੀਂ ਕਰ ਸਕਦੇ। ਜੇ ਸਿੱਧਾ ਪੁਲਿਸ ਕੇਸ ਹੁੰਦਾ ਪੁਲਿਸ ਦੀ ਸ਼ਿਕਾਇਤ 'ਤੇ ਫਿਰ ਅਸੀਂ ਕਰ ਦਿੰਦੇ, ਪਰ ਅਸੀਂ ਉਹਨਾਂ ਨੂੰ ਲਾਜਵਾਬ ਕੀਤਾ। ਅਸੀਂ ਕਿਹਾ ਜਦੋਂ ਆਪਣਾ ਜੀਰੇ ਫੈਕਟਰੀ ਦੇ ਵਿਰੁੱਧ ਜਿਹੜੀ ਸ਼ਰਾਬ ਫੈਕਟਰੀ ਸੀਗੀ ਜਿਹੜੀ ਪ੍ਰਦੂਸ਼ਣ ਫੈਲਾਉਂਦੀ ਸੀ ਉਹਦੇ ਖਿਲਾਫ ਘੋਲ ਚੱਲਿਆ, 70 ਬੰਦੇ ਇਹਨਾਂ ਨੇ ਵੀ ਤੁਸੀਂ ਉਹਦਾ ਘਰਾਓ ਕਿਉਂ ਕੀਤਾ, ਮੁੱਖ ਮੰਤਰੀ ਦੀ ਮੰਨੀ ਕਿਉਂ ਨਹੀਂ, 300 ਮੀਟਰ ਪਿੱਛੇ ਕਿਉਂ ਨਹੀਂ ਹਟੇ, 70 ਬੰਦੇ ਫੜ ਕੇ ਇਹਨਾਂ ਨੇ ਜੇਲ੍ਹ 'ਚ ਬੰਦ ਕਰਤੇ ਸਮੇਤ ਵੀ ਬੰਗਿਆ। ਅਤੇ ਅਸੀਂ ਉਹਨੂੰ ਪੁੱਛਿਆ ਉਸ ਅਧਿਕਾਰੀ ਨੂੰ, 307 ਦਾ ਕੇਸ ਸੀਗਾ ਉਹਨਾਂ 'ਤੇ ਇਰਾਦਾ ਕਤਲ ਦਾ, ਛੋਟਾ ਮੋਟਾ ਨਹੀਂ, ਕੋਈ 57 ਟਾਈਪ ਨੇ, ਉਹ ਸਾਰੇ ਦੇ ਸਾਰੇ 70 ਦੇ 70 ਬੰਦੇ ਜਿੱਦਾਂ ਉਹ ਫੜੇ ਸੀਗੇ ਉਦੋਂ ਤੀਜੇ ਦਿਨ ਹਫ਼ਤੇ ਦੇ ਵਿੱਚ ਵਿੱਚ ਸਾਰੇ ਬੰਦੇ ਬਾਹਰ ਆਏ ਕਿ ਨਹੀਂ ਆਏ। ਕਹਿੰਦੇ ਜੀ ਉਹ ਤਾਂ ਪੁਲਿਸ ਕੇਸ ਸੀਗਾ, ਪੁਲਿਸ ਦੀ ਸ਼ਿਕਾਇਤ 'ਤੇ ਸੀਗਾ। ਫਿਰ ਅਸੀਂ ਉਹਨਾਂ ਨੂੰ ਦੂਜਾ ਦੱਸਤਾ ਵੀ ਜਿਹੜਾ ਆਹ ਝੋਟਾ ਪਰਮਿੰਦਰ ਝੋਟਾ ਉਹ 'ਤੇ ਕੇਸ ਸੀਗਾ, ਉਹ ਕਿਹੜਾ ਕੇਸ ਸੀਗਾ, ਉਹ ਵੀ ਪ੍ਰਾਈਵੇਟ ਬੰਦਿਆਂ ਦੀ ਸ਼ਿਕਾਇਤ 'ਤੇ ਸੀਗਾ, ਜਿਹੜੇ ਉਹ ਨਸ਼ਾ ਦੁਕਾਨਾਂ ਵੇਚਦੇ ਆ, ਮੈਡੀਕਲ ਵਾਲੇ ਆ, ਮਾਨਸਾ ਮੈਡੀਕੋਜ ਵੱਡੇ, ਉਹਨਾਂ ਦੀ ਸ਼ਿਕਾਇਤ 'ਤੇ ਹੀ ਹੈ। ਅਤੇ ਉੱਥੇ ਕਿਹੜਾ ਫਿਰ ਉੱਥੇ ਨਹੀਂ ਤੁਸੀਂ ਵਾਪਸ, ਉੱਥੇ ਵੀ ਬਿਨਾਂ ਸ਼ਰਤੀ ਛੱਡਿਆ, ਉੱਥੇ ਕਿਹੜਾ ਉਹਦੀ ਜ਼ਮਾਨਤ ਲਈ ਹੈ। ਸੋ ਇਸ ਕਰਕੇ ਅਸੀਂ ਕਿਹਾ ਵੀ ਬਿਨਾਂ ਤੁਹਾਡੇ ਕੋਲ ਪਾਵਰ ਹੈਗੀ, ਇੱਕ ਥਾਣੇਦਾਰ ਕੋਲ ਵੀ ਪਾਵਰ ਹੈਗੀ ਹੈ ਵੀ ਜੇ ਉਹ ਚਾਹੇ ਜਿੰਨਾ ਚਿਰ ਚਲਾਨ ਨਹੀਂ ਪੇਸ਼ ਹੁੰਦਾ, ਨੋਟ ਕਰ ਲਓ ਗੱਲ, ਜਦੋਂ ਚਲਾਨ ਪੇਸ਼ ਹੋ ਜਾਏ ਕੋਰਟ 'ਚ ਜਾਵੜੇ ਉਦੋਂ ਕੋਰਟ ਦੇ ਵਿੱਚ ਹੀ ਵਾਪਸੀ ਹੁੰਦੀ ਹੈ ਕੇਸ ਦੀ। ਪਰ ਜਿੰਨਾ ਚਿਰ ਚਲਾਨ ਪੇਸ਼ ਨਾ ਹੋਇਆ ਹੋਵੇ ਥਾਣੇ 'ਚ ਹੋਵੇ ਕੇਸ, ਉਹਨਾਂ ਚਿਰ ਇੱਕ ਥਾਣੇਦਾਰ ਕੋਲ ਵੀ ਪਾਵਰ ਹੈਗੀ ਹੈ ਵੀ ਉਹ ਆਪਣੀ ਜ਼ਿੰਮੇਵਾਰੀ 'ਤੇ ਉਹ ਛੱਡ ਸਕਦਾ ਅਤੇ ਉਦੋਂ ਬਾਅਦ ਹੈ ਜਿਹੜਾ ਕੇਸ ਦੀ ਕੈਂਸਲੇਸ਼ਨ ਬਾਅਦ 'ਚ ਭਰ ਸਕਦਾ। ਸੋ ਸਾਰੀਆਂ ਗੱਲਾਂ ਹੋਈਆਂ, ਗੱਲ ਸਾਫ਼ ਸੀ ਬਈ ਉਹ ਜਿਹੜਾ ਉਹਨਾਂ ਦਾ ਮਨੋਰਥ ਹੈਗਾ, ਪੰਜਾਬ ਭਗਵੰਤ ਮਾਨ ਹੈ ਜਿਹੜਾ, ਸ਼ਾਇਦ ਪੁਲਿਸ ਅਧਿਕਾਰੀ ਵੀ ਚਾਹੁੰਦੇ ਹੋਣ ਸੀਗੇ, ਉਹਦੇ ਵਿੱਚ ਸ਼ਾਮਿਲ ਸੀਗਾ ਆਪਣਾ ਬਠਿੰਡੇ ਵਾਲਾ SSP ਵੀ ਸ਼ਾਮਿਲ ਸੀ ਮੀਟਿੰਗ ਦੇ ਵਿੱਚ, ਕੀ ਆ ਇਹਦਾ ਨਾਂ, ਹਰਮਨਵੀਰ ਗਿੱਲ, ਬਰਨਾਲੇ ਵਾਲਾ ਵੀ ਸੀਗਾ, ਦੋਨੇ SSP ਸੀਗੇ, ਸ਼ਾਇਦ ਇਹ ਚਾਹੁੰਦੇ ਹੋਣ। ਪਰ ਸਰਕਾਰ ਆ ਜਿਹੜਾ ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਹੈ, ਉਹ ਇਹਨੂੰ ਵਕਾਰ ਦਾ ਸਵਾਲ ਬਣਾਈ ਬੈਠਾ। ਉਹਦਾ ਪਰ ਵੇਖਿਆ ਜਾਵੇ ਜਿਹੜਾ ਮੁੱਖ ਮੰਤਰੀ ਹੁੰਦਾ ਉਹਨਾਂ ਨੇ ਕੋਈ ਦੇਸ਼ ਲੈਵਲ ਦੀ ਸਿਆਸਤ ਕਰਨੀ ਹੁੰਦੀ ਹੈ, ਉਹਨਾਂ ਨੇ ਕੋਈ ਸੂਬੇ ਪੱਧਰ ਦੀ ਸਿਆਸਤ ਕਰਨੀ ਹੁੰਦੀ ਹੈ, ਉਹ ਮਹੱਲਾ ਸਿਆਸਤ ਨਹੀਂ ਕਰਦੇ, ਤਾਂ ਮਹੱਲੇ ਪੱਧਰ ਦੀ ਸਿਆਸਤ ਹੈ ਜਿਹੜਾ ਹੁਣ ਹੋ ਰਿਹਾ ਵੀ ਇੱਕ ਯੂਟਿਊਬਰ ਨੂੰ ਸਿੱਧਾ ਕਰਨਾ ਜੀ, ਸਾਰੇ ਪੰਜਾਬ ਦੀ ਪੁਲਿਸ ਝੋਕ ਦਿਓ। ਇਹ ਕੋਈ ਉਹਦੀ ਵਡਿਆਈ ਨਹੀਂ, ਉਹਦਾ ਜਿਹੜੀ ਮੈਰਿਟ ਹੈ ਭਗਵੰਤ ਮਾਨ ਦੀ ਮੈਰਿਟ ਦੇ ਨਾਲ ਘਟਦੀ ਹੈ ਵੀ ਬੰਦੇ ਨਹੀਂ ਤਾਂ ਜਿਹੜਾ ਕੋਈ ਪੋਲੀਟੀਕਲ ਲੀਡਰ ਹੈ ਮੁੱਖ ਮੰਤਰੀ ਹੋਵੇ ਯਾਰ ਕਿੱਡਾ ਚਿਹਰਾ ਹੁੰਦਾ, ਇਹੋ ਜਿਹੀਆਂ ਗੱਲਾਂ ਨੂੰ ਉਹ ਹੀ ਇਗਨੋਰ ਕਰ ਦਿੰਦੇ ਆ ਵੀ ਯਾਰ 100 ਬੋਲੀ ਜਾਂਦਾ ਆਪਾਂ ਨੂੰ ਕੀ ਪਰਵਾਹ ਹੈਗੀ ਹੈ। ਇਸੇ ਗੱਲ ਨੂੰ ਵਿਕਾਰ ਦਾ ਸਵਾਲ ਬਣਾ ਲਏ ਵੀ ਉਹਨਾਂ ਨੇ ਮੇਰੇ ਤੇ ਅਟੈਕ ਕੀਤਾ, ਮੇਰਾ ਨਾਂ ਲੈ ਕੇ ਅਟੈਕ ਕੀਤਾ ਵੀ ਇਹ ਭਗਵੰਤ ਮਾਨ ਵੀ ਉਹੀ ਜਿਹੀ ਹੈ ਜਿਹੇ ਜੇ ਪਹਿਲਾਂ ਵਾਲੇ ਸੀਗੇ, ਕੀ ਫਿਰ ਤੇ ਉਹਦਾ ਬੰਬ ਡਿੱਗ ਪਿਆ ਇਹਦੇ ਨਾਲ। ਤੂੰ ਹੁਣ ਕਹੇ ਵੀ ਮੈਂ ਸਾਰੀ ਪੁਲਿਸ ਥਾਣੇ ਖਾਲੀ ਕੀਤੇ ਪਏ ਨੇ, ਲੋਕਾਂ ਦੇ ਮਸਲੇ ਆ ਰਹੇ ਆ, ਲੋਕਾਂ ਦੇ ਕੇਸ ਆ, ਝਗੜੇ ਆ, ਉਹ ਸਾਰੇ ਮੁੜ ਮੁੜ ਕੇ ਜਾ ਰਹੇ ਥਾਣੇ 'ਚੋਂ, ਤੁਸੀਂ ਇੱਥੇ ਖੜਾ ਛੱਡੇ ਆ। ਸੋ ਇਹ ਹੈਗੀ ਹੈ ਨੀਵੇਂ ਪੱਧਰ ਦੀ ਪੋਲੀਟਿਕਸ, ਮਹੱਲਾ ਪੱਧਰ ਦੀ ਸਿਆਸਤ ਹੈ ਇਹ, ਕੋਈ ਕੌਮੀ ਸਿਆਸਤ ਜਾਂ ਦੇਸ਼ ਪੱਧਰ ਦੀ ਸਿਆਸਤ ਨਹੀਂ ਇਹ। ਸੋ ਇਸ ਕਰਕੇ ਭਰਾਵੋ ਆਪਣੀਆਂ ਸਾਰੀਆਂ ਪੱਖਾਂ ਤੋਂ ਆਪਾਂ ਕੋਈ ਉਹਨਾਂ ਨੂੰ ਮੌਕਾ ਨਹੀਂ ਦਿੱਤਾ ਜਥੇਬੰਦੀਆਂ ਨੇ ਵੀ ਆਪਣਾ ਕਸੂਰ ਕੱਢ ਸਕਣ। ਪਹਿਲੀ ਗੱਲ ਕਿਹਾ ਅਸੀਂ, ਆਖਿਆ ਵੀ ਅਸੀਂ ਟ੍ਰੈਫਿਕ ਜਾਮ ਦਾ ਸੱਦਾ ਦੇ ਸਕਦੇ ਸੀਗੇ ਉੱਥੇ 29 ਤਰੀਕ ਨੂੰ ਕੋਰਟ ਦਿੰਦੇ ਵਾਲੇ ਇਕੱਠ 'ਚ, ਪਰ ਅਸੀਂ ਸੋਚ ਕੇ ਨਹੀਂ ਦਿੱਤਾ ਵੀ ਯਾਰ ਪਬਲਿਕ ਨੂੰ ਕਿਉਂ ਆਪਾਂ ਪਰੇਸ਼ਾਨ ਕਰਨਾ, ਹੁੰਦੀ ਵੀ ਆ ਪਬਲਿਕ ਪਰੇਸ਼ਾਨ ਕਈ ਵਾਰੀ। ਠੀਕ ਹੈ, ਇੱਕ ਤਾਂ ਕੋਈ ਬਾਹਲੀ ਵੱਡੀ ਐਮਰਜੈਂਸੀ ਹੋ ਜਾਏ, ਛੋਟੇ ਛੋਟੇ ਕੇਸਾਂ 'ਤੇ ਜੇ ਆਪਾਂ ਟ੍ਰੈਫਿਕ ਜਾਮ ਦਾ ਸੱਦਾ ਦਿੰਦੇ ਹਾਂ
ਤਾਂ ਬਾਕੀ ਪਬਲਿਕ ਪਰੇਸ਼ਾਨ ਹੁੰਦੀ ਹੈ। ਅਸੀਂ ਉਹਨਾਂ ਨੂੰ ਅਧਿਕਾਰੀਆਂ ਨੂੰ ਕਿਹਾ ਵੀ ਅਸੀਂ ਟ੍ਰੈਫਿਕ ਜਾਮ ਦਾ ਦੇ ਸਕਦੇ ਸੀ ਪਰ ਅਸੀਂ ਸੋਚ ਕੇ ਨਹੀਂ ਦਿੱਤਾ ਵੀ ਆਪਾਂ ਪਬਲਿਕ ਨੂੰ ਪਰੇਸ਼ਾਨ ਨਾ ਕਰੋ। ਦੂਜੀ ਗੱਲ ਜਿਹੜਾ ਨਾ ਭਗਵੰਤ ਮਾਨ ਨੇ ਕਿਹਾ ਵੀ ਤੁਸੀਂ ਸੜਕਾਂ ਘੇਰਨ ਦੀ ਬਜਾਏ ਮੇਰੀ ਕੋਠੀ ਕੋਲੇ ਆਓ, ਮੈਂ ਤੁਹਾਡੀ ਗੱਲ ਸੁਣੂੰਗਾ, ਨਾਲੇ ਉਹਦਾ ਉਹ ਟੈਸਟ ਹੋ ਜਾਊਗਾ। ਵੀ ਉਹ ਗੱਲ ਕਹਿਣ ਦੀ ਸੀ ਵੀ ਮੇਰੇ ਘਰੇ ਆਓ, ਮੈਂ ਤੁਹਾਡੀ ਸੁਣੂੰਗਾ, ਜਾਂ ਕਮਾਉਣ ਦੀ ਵੀ ਸੀ ਜਾਂ ਇਕੱਲੀ ਕਹਿਣ ਦੀ ਸੀਗੀ ਵੀ ਉਹਦਾ ਟੈਸਟ ਹੋ ਜਾਊ। ਤਾਂ ਅਸੀਂ ਉਹਦੇ ਭਗਵੰਤ ਮਾਨ ਦੀ ਰਿਹਾਇਸ਼ ਦਾ ਜਿਹੜਾ ਅੱਗੇ ਇਕੱਠੇ ਹੋਣ ਦਾ ਤੇ ਉਹ ਤੋਂ ਸਵਾਲ ਪੁੱਛਣ ਦਾ ਵੀ ਇਹ ਤੂੰ ਕਿਉਂ ਕਰ ਰਿਹਾ, ਇਹ ਪ੍ਰੋਗਰਾਮ ਦਿੱਤਾ ਸੀਗਾ 3 ਤਰੀਕ ਵਾਲਾ ਰਿਹਾਇਸ਼ ਦੇ ਘਰਾਓ ਵਾਲਾ, ਪਰ ਹੁਣ ਉਹਨਾਂ ਨੇ ਇਹਨੂੰ ਫੇਲ ਕਰਨ ਦੀ ਖਾਤਰ ਵੀ ਉੱਥੇ ਕੋਈ ਪਹੁੰਚੂ ਨਾ ਉਸ ਨੂੰ ਆਪਾਂ ਫੜ ਲਾਂਗੇ, ਥਾਣੇ 'ਚ ਬੰਦ ਕਰ ਦਿਆਂਗੇ, ਉਸ ਨੂੰ ਰਾਹ 'ਚ ਰੋਕ ਲਾਂਗੇ। ਊਂ ਤਾਂ ਪਰ ਵੇਖਿਆ ਜਾਵੇ ਵੀ ਜੇ ਉੱਥੇ ਇਹ ਨਾ ਰੋਕਦੇ ਆਪਾਂ ਨੂੰ ਸੰਗਰੂਰ ਜਾਣ ਦੇ ਦਿੰਦੇ, ਆਪਾਂ ਇਕੱਲੇ ਸੰਗਰੂਰ 'ਚ ਇਕੱਠ ਕਰਨਾ ਸੀ ਨਾ ਸ਼ਹਿਰ 'ਚ ਇਕੱਠ ਹੋਣਾ ਸੀਗਾ। ਚਲੋ ਉੱਥੇ ਆਪਾਂ ਭਾਸ਼ਣ ਦਿੰਦੇ, ਕੁਛ ਕਰਦੇ, ਬੋਲਦੇ, ਪਰ ਉਹਦਾ ਪ੍ਰਚਾਰ ਕਿੱਥੋਂ ਤੱਕ ਰਹਿਣਾ ਸੀਗਾ, ਇਕੱਲੇ ਸੰਗਰੂਰ ਸ਼ਹਿਰ ਤੱਕ। ਪਰ ਹੁਣ ਇਹਨਾਂ ਨੇ ਆਪਦੇ ਜਾਣੇ, ਇਹ ਤਾਂ ਗੱਲ ਤਾਂ ਹੈਗਾ ਨਾ ਵੀ ਇਹ ਮਸਲੇ ਦਾ ਪ੍ਰਚਾਰ ਨਾ ਹੋਵੇ ਭਾਲੇ ਸਿੱਧੂ ਵਾਲੇ ਦਾ, ਵੀ ਜੇ ਇਕੱਠ ਹੋ ਗਿਆ ਤਾਂ ਪ੍ਰਚਾਰ ਹੋਊਗਾ, ਪਰ ਹੁਣ ਤਾਂ ਬਾਹਲਾ ਪ੍ਰਚਾਰ ਕਰਵਾਈ ਜਾਂਦਾ ਇਹ। ਮੈਨੂੰ ਲੱਗਦਾ ਵੀ ਜਿਹੜੇ ਇਹੋ ਜਿਹੇ ਹੈਗੇ ਨੇ ਸੜਕਾਂ ਤੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੀ ਹੋਣਗੇ ਸਾਰੇ, ਉਹ ਨਾਲ ਦੀ ਨਾਲ ਆਹ ਯੂਟਿਊਬ ਤੇ ਸੋਸ਼ਲ ਮੀਡੀਆ ਤੇ ਲਾਈਵ ਹੋ ਰਹੇ ਆ ਸਾਰੇ ਲੜ ਦੂ ਸਕਾ ਤੋਂ। ਸੋ ਇਸ ਕਰਕੇ ਆਪਾਂ ਕਿਸੇ ਵੀ ਪੱਖ ਤੋਂ, ਨਾ ਅਖਲਾਕੀ ਪੱਖ ਤੋਂ, ਨਾ ਕਾਨੂੰਨੀ ਪੱਖ ਤੋਂ ਆਪਣਾ ਕੋਈ ਗਨਾਹ ਨਹੀਂ ਅੱਜ ਵਾਲੇ ਇਸ ਆਹ ਸੜਕ ਜਾਮ ਚ। ਪਰ ਹੁਣ ਆ ਜਾਣ ਦੇ ਆਗੂਆਂ ਨੂੰ ਆਪਾਂ ਫਿਰ ਜੇ ਉਹਨਾਂ ਨੇ ਸੜਕ ਹੀ ਜਾਮ ਕਰਾਉਣੀ ਹੈ, ਸਾਡੀ ਵਿਚਾਰ ਹੈਗੀ ਆ ਫਿਰ ਵੀ ਚੱਜ ਨਾਲ ਹੀ ਕਰਾਓ, ਫਿਰ ਚੰਗੀ ਜੀ ਕਰਾਓ, ਫਿਰ ਇੱਥੇ ਕਾਹਨੂੰ ਛੋਟੀ ਜਿਹੀ ਕਾਹਨੂੰ ਕਰਾਉਣੀ ਹੈ, ਜਾਂ ਤਾਂ ਫਿਰ ਸਾਨੂੰ ਜਾਣ ਦਿਓ ਜਾਂ ਫਿਰ ਵੱਡੀ ਕਰਵਾਓ। ਇਹ ਆਪਾਂ ਕੋਈ ਨੀ ਵੇਖਦੇ ਆ ਕੀ ਕਹਿੰਦੇ ਆ, ਜਾਣ ਦਿੰਦੇ ਆ ਸੰਗਰੂਰ ਆਪਾਂ ਨੂੰ ਕਿ ਨਹੀਂ ਜਾਣ ਦਿੰਦੇ, ਫਿਰ ਆਪਾਂ ਹਜੇ ਰੋਟੀ ਪਾਣੀ ਛਕ ਲਓ ਅੱਧਾ ਘੰਟਾ ਫਿਰ ਆਪਾਂ ਕਰਦੇ ਆ ਗੱਲ। ਤੇ ਲਾਸਟ ਦੇ ਵਿੱਚ ਮੈਂ ਇੱਕ ਗੱਲ ਹੋਰ ਕਹੂੰਗਾ, ਹਜੇ ਆਪਣੀਆਂ ਕਿਸਾਨ ਜਥੇਬੰਦੀਆਂ ਦਾ ਲੜਦੇ ਹੋਣ ਕਰਕੇ ਉਹਨਾਂ 'ਚ ਇਹ ਚੇਤਨਾ ਆਈ ਹੈ, ਪਰ ਆਮ ਜਨਤਾ ਦੇ ਵਿੱਚ ਹਜੇ ਚੇਤਨਾ ਹੈ ਨਹੀਂ। ਉਹ ਮੈਂ ਅੱਜ ਕਿਹੜੀ ਗੱਲ ਤੋਂ ਨੋਟ ਕੀਤਾ, ਵੀਡੀਓ ਵੇਖੀਆਂ ਨੇ, ਸਾਨੂੰ ਪਤਾ ਲੱਗ ਗਿਆ ਸੀਗਾ ਪਰਸੋਂ ਹੱਥਣੇ ਪਤਾ ਲੱਗ ਗਿਆ ਸੀਗਾ ਵੀ ਭਾਈ 1 ਤਰੀਕ ਨੂੰ ਵੀ ਇਹ ਰੇਡਾਂ ਮਾਰਨਗੇ, ਛੁੱਟੇ ਆਪਣਾ ਪ੍ਰੋਗਰਾਮ ਫਲਾਪ ਕਰਨਗੇ ਤਾਂ ਫਿਰ ਘਰ ਛੱਡੋ, 2 ਦਿਨ ਦੀ ਖਾਤਰ ਘਰਾਂ ਤੋਂ ਬਾਹਰ ਹੋਵੋ, ਤਿਆਰੀ ਕਰੋ। ਜੇ ਆਪਣੀ ਲੀਡਰਸ਼ਿਪ ਵੀ ਸਾਰੀ ਅੰਦਰ ਜਾਵੜੀ, ਇਹਦੇ ਨਾਲ ਜਿਹੜੇ ਆਗੂ ਆ ਜਿਹੜੇ ਉਹ ਮਿਲ ਜਾਣਾ ਕਿੰਨਾ ਔਖਾ ਹੈਗਾ, ਥਾਣੇ 'ਚ ਵੀ ਨਹੀਂ ਭੱਜਣੀ, ਉਹ ਕਹਿੰਦੇ ਘਰੇ ਅਖਬਾਰ ਪੜ੍ਹੀ ਜਾ, ਕਹਿੰਦੇ ਬਸ ਇਹ ਕੋਈ ਕੰਮ ਔਖਾ ਨਹੀਂ, ਔਖਾ ਹੈਗਾ ਗੁਪਤ ਰਹਿ ਕੇ ਸਾਰੇ ਨਾਕਿਆਂ ਉੱਤੋਂ ਵੀ ਲੰਘ ਕੇ ਆਏ ਹਾਂ ਅਸੀਂ, ਖੱਬੇ ਸੱਜੇ ਹੋ ਕੇ ਤੁਸੀਂ ਮੈਦਾਨ 'ਚ ਪਹੁੰਚੋ, ਇਹ ਵੱਡੀ ਗੱਲ ਹੈ। ਮੈਂ ਚਲੋ ਸਾਡਾ ਬੰਦਾ ਹੀ ਹੈ, ਚੱਲ ਨਵਾਂ ਬੰਦਾ ਹੈਗਾ ਦੁੱਲੇ ਵਾਲੇ ਤੋਂ, ਸਾਡੀ ਇਕਾਈ ਦੇ ਆਗੂ ਹੈ ਰਹੇ ਹੈ, ਤੇ ਉਹ ਆਰਾਮ ਦੇ ਨਾਲ ਗੱਡੀ 'ਚ ਚੜ ਰਿਹਾ ਹੈ। ਚਲੋ ਮੈਂ ਨਹੀਂ ਵੀ ਆਪਾਂ ਉਹਦੀ ਨਿੰਦਿਆ ਕਰਦੇ, ਆਪਾਂ ਕੁਝ ਨਵਾਂ ਹਜੇ ਕੋਈ ਉਹਨਾਂ ਨੂੰ ਪਤਾ ਨਹੀਂ ਵੀ ਤੁਹਾਡਾ ਇਹ ਜਿਹੜਾ ਫੜ ਕੇ ਲੈ ਕੇ ਜਾ ਰਹੇ ਹੈ, ਕਈ ਵਾਰੀ ਤਾਂ ਕਹਿੰਦੇ ਗੁਆਂਢ 'ਚ ਵੀ ਕਹਿੰਦੇ ਜੇ ਪੁਲਿਸ ਜੀ ਵਾਲੀ ਆਏ ਹੋਣ, ਅਗਲਾ ਕਹਿੰਦੇ ਯਾਰ ਪੁਲਿਸ ਜੀ ਕਿਵੇਂ ਆ ਗਈ, ਤੇ ਆਪ ਹੀ ਕਹਿੰਦੇ ਉਹ ਯਾਰ ਉਹ ਭਾਨੇ ਸਿੱਧੂ ਵਾਲਾ ਪ੍ਰੋਗਰਾਮ ਉਹਦੇ ਕਰਕੇ ਫੜਦੇ ਆ ਜੁਨੇ ਵਾਲਿਆਂ ਨੂੰ, ਬਸ ਗੱਲ ਮੁੱਕ ਗਈ। ਆਜ਼ਾਦੀ ਦੀ ਲਹਿਰ ਮੌਕੇ ਉਦੋਂ ਪਹਿਲਾਂ ਤੋਂ ਮੁਗਲਾਂ ਵੇਲੇ ਤੋਂ ਲੈ ਕੇ ਕਿੰਨੇ ਸ਼ਹੀਦ ਹੈ ਜਿਹੜੇ ਇਸ ਗੱਲ ਦੀ ਖਾਤਰ ਸ਼ਹੀਦ ਹੋਏ ਆ ਵੀ ਲੋਕਾਂ ਦਾ ਬੋਲਣ ਦਾ ਹੱਕ ਨਹੀਂ ਖੋਣਾ ਚਾਹੀਦਾ, ਲੋਕਾਂ ਦੇ ਬੋਲਣ ਤੇ ਆਜ਼ਾਦੀ ਹੋਣੀ ਚਾਹੀਦੀ ਹੈ, ਉਹ ਹੱਕ ਹੈ ਜਿਹੜਾ ਸਾਡਾ ਖੋਹ ਲਿਆ ਸਾਨੂੰ ਘਰੋਂ ਚੱਕ ਕੇ, ਤੇ ਤੁਸੀਂ ਮਾਜਰਾ ਨੇ ਖੁਹਾ ਲਿਆ ਚੁੱਪ ਕਰਕੇ, ਉਹ ਮਾੜਾ ਮੋਟਾ ਵਿਰੋਧ ਤਾਂ ਕਰੋ ਯਾਰ, ਵੀ ਦੱਸੋ ਸਾਨੂੰ ਕਹਿੰਦੇ ਫੜਨ ਆਇਆ ਤੂੰ, ਲਿਆ ਸਾਡਾ ਕੋਈ ਬ੍ਰਾਂਡ ਦਿਖਾ, ਸਾਡੇ ਤੇ ਕੋਈ ਕੇਸ ਦਿਖਾ, ਕਹਿੰਦੇ ਜੇ ਫੜਨ ਆਇਆ ਤੂੰ ਸਾਨੂੰ ਅਸੀਂ ਨੀ ਜਾਂਦੇ ਜਾਂਦੇ, ਚਾਰ ਮਾਰੇ ਫੋਨ ਬੰਦਿਆਂ ਨੂੰ ਵੀ ਤੂੰ ਖੜੋ ਇੱਥੇ, ਮੈਂ ਸਾਦਾ ਉਹਦੇ ਬੰਦਿਆਂ ਨੂੰ। ਚੱਲ ਜੇ ਮੰਨ ਲਓ ਨਹੀਂ ਵੀ ਇਕੱਠੇ ਹੋਏ ਬੰਦੇ, ਫਿਰ ਜਦ ਮਾੜਾ ਜਿਹਾ ਐਂ ਤਾਂ ਹੋਵੇ ਵੀ ਐਦਾਂ ਨੇ ਵੀ ਉਹੀ ਗੱਡੀ 'ਚ ਬਹਾ ਲੈਣ, ਫਿਰ ਇੱਕ ਬੰਦੇ ਨੂੰ ਘੱਟੋ ਘੱਟ 10 ਬੰਦੇ ਬਹਾਉਣ, ਉਹਨੂੰ ਖਿੱਚਦੇ ਦੀ ਉਹਦੀ ਧੱਕਾ ਮਾਰਦੇ ਦੀ, ਐਂ ਕਿਵੇਂ ਗੱਡੀ ਦੇ ਵਿੱਚ ਬਹਾ ਨੂੰ ਲੱਤ ਲਾ ਲਓ ਮੂਹਰੇ, ਉੱਥੇ ਜ਼ੋਰ ਜਮਾਈ ਤਾਂ ਹੋਵੇ, ਗੁੱਥਮ ਗੁੱਥੇ ਹੋਣਾ ਚਾਹੀਦਾ ਉੱਥੇ, ਇਹ ਹੈ ਆਗੂ ਦਾ ਫਰਜ਼। ਜੇ ਤੁਸੀਂ ਗੁੱਥਮ ਗੁੱਥੇ ਨਹੀਂ ਹੁੰਦੇ, ਇੱਧਰ ਵੀ ਮੈਂ ਦੇਖਿਆ ਕਿ ਚੱਲ ਮੈਂ ਨਾਂ ਨਹੀਂ ਲੈਂਦਾ ਆਪਣਾ ਕਿਸਾਨ ਆਗੂ ਆ ਮਾਨਸਾ ਤੋਂ, ਉਹ ਵੀ 4 ਕੁ ਬੰਦੇ ਹੈਗੇ ਆ ਮੌਜ ਨਾਲ, ਮਤਲਬ ਡਿਸਕੋ ਡਿਸਕੋ ਕਰਦਾ ਜਾਂਦਾ, ਚੰਨ ਵਾਲੇ ਪੁਲਿਸ ਵਾਲੇ ਕੋਲੇ ਖੜੀ ਆ, ਜਿਵੇਂ ਗੱਡੀ 'ਚ ਬੈਠਣ ਨੂੰ ਤਿਆਰ ਹੀ ਹੈ, ਸੋ ਡਿਸਕੋ ਡਿਸਕੋ ਨੂੰ ਰਹਿਣ ਦਿਓ।
ਸੋ ਜੇ ਇਹ ਕਰਨਾ ਸੌਖਾ ਕੰਮ ਆ ਸਾਨੂੰ ਵੀ ਪਤਾ ਯਾਰ ਬਈ ਯਾਰ ਮੁਆਵਜ਼ਾ ਵਧੀਆ ਹੈਗਾ ਘਰੇ ਬੈਠੋ ਉਹ ਆਉਣਗੇ ਚੱਲ ਠੀਕ ਹੈ ਇੱਧਰ ਕਾਕਾ ਸਿੰਘ ਕੋਰੜੇ ਦੀ ਮੈਂ ਮਿਸਾਲ ਦਿੰਦਾ ਜੇ ਘੇਰਿਆ ਹੈਗਾ ਤਾਂ 100 ਬੰਦਾ ਪੁਲਿਸ ਨੂੰ ਵੀ ਘੇਰੀ ਖੜਾ ਫਿਰ ਜਾ ਫਿਰ ਆਇਆ ਹੋਵੇ ਵੀ ਯਾਰ ਮੈਂ ਘਰੇ ਹੈਗਾ ਕੋਈ ਨੀ ਜੇ ਮੇਰੇ ਆਉਣਗੇ ਮੈਨੂੰ ਤਾਂ ਮੇਰੇ ਮਗਰ ਵੀ 100 ਬੰਦਾ ਆਜੂ ਨਾ ਕੋਈ ਬੰਦਾ ਸੱਦਣਾ ਨਾ ਕੋਈ ਵਿਰੋਧ ਕਰਨਾ ਨਾ ਦਿਸਣਾ ਉੱਥੇ ਕੋਈ ਫਿਰ ਇਸ ਹਿਸਾਬ ਨਾਲ ਆਪਾਂ ਨੂੰ ਭਰਾਵੋ ਆਪਦਾ ਹੱਕ ਹੈ ਜਿਹੜਾ ਇਹ ਨਹੀਂ ਖੋਣਾ ਚਾਹੀਦਾ ਇਹਨਾਂ ਨੂੰ ਵੀ ਲੱਗਦਾ ਸੌਖਾ ਵੀ ਚਲੋ ਯਾਰ ਮੌਜਰਾ ਫੜ ਲਿਆ ਉਹ ਸੋ ਇਸ ਕਰਕੇ ਗਾਹਾਂ ਨੂੰ ਮੈਂ ਅਪੀਲ ਕਰਦਾ ਸਾਰਿਆਂ ਨੂੰ ਜਿਹੜੀ ਨਵੀਂ ਫੋਰਸ ਹੈ ਜਿਹੜੀ ਆਪਣੀ ਪੁਰਾਣੀ ਫੋਰਸ ਹੈ ਕਿਸਾਨ ਜਥੇਬੰਦੀ ਵਾਲੀ ਉਹ ਤਾਂ ਇਸ ਗੱਲੋਂ ਚੇਤਨ ਹੈ ਵੀ ਸਾਡਾ ਹੱਕ ਖੋ ਰਹੇ ਅਸੀਂ ਨਹੀਂ ਖੋਣ ਦੇਣਾ ਸਾਡਾ ਜਮਹੂਰੀ ਹੱਕ ਹੈ ਬੋਲਣ ਦਾ ਹੱਕ ਹੈ ਪਰ ਜਿਹੜੇ ਨਵੇਂ ਵੀ ਹੈਗੇ ਉਹਨਾਂ ਨੂੰ ਵੀ ਮੇਰੀ ਅਪੀਲ ਹੈ ਖਾਸ ਕਰਕੇ ਜਿਹੜੇ ਡਰੱਗ ਕਮੇਟੀਆਂ ਵਾਲੇ ਆ ਉਹਨਾਂ ਨੂੰ ਵੀ ਅਪੀਲ ਹੈ ਜਿਹੜੇ ਨਵੇਂ ਯੂਟਿਊਬਰਾਂ ਨੂੰ ਸਾਰਿਆਂ ਨੂੰ ਅਪੀਲ ਹੈ ਵੀ ਯਾਰ ਜ਼ੋਰ ਨਾਲ ਭਾਵੇਂ ਖੋ ਕੇ ਲੈ ਜਾਣ ਆਪਦੇ ਆਪ ਤੁਸੀਂ ਆਪਦਾ ਹੱਕ ਨਾ ਖਾਓ ਸੋ ਇਹ ਸੀ ਮੇਰੀਆਂ ਅਪੀਲਾਂ ਤੇ ਟਾਈਮ ਕੀ ਹੋ ਗਿਆ ਬਈ ਅੱਛਾ ਤੁਹਾਡੀ ਹਾਂਜੀ ਰੋਕ ਲਿਆ ਜਿਹੜਾ ਸੰਗਰੂਰ ਨੂੰ ਜਾਂਦਾ ਉਹਨੂੰ ਵੱਡੀ ਰੋਡ ਰੁਕ ਗਈ 150 ਬੰਦਾ ਹੈਗਾ ਸੋ ਤੁਹਾਡੀ ਕੀ ਰਾਏ ਹੈਗੀ ਆ ਸਾਡੀ ਮੇਰੀ ਤਾਂ ਹਜੇ ਚੱਲ ਦੂਜੇ ਆਗੂ ਆ ਜਾਣਗੇ ਚਲੋ ਕਹਿੰਦੇ ਕਾਕਾ ਸਿੰਘ ਨੂੰ ਉਹਨਾਂ ਨੇ ਕਰਾ ਲਿਆ ਆਪਣਾ ਉਹਨਾਂ ਦੀ ਨਜ਼ਰਬੰਦੀ ਤੋਂ ਬਾਹਰ ਕਰਵਾ ਲਿਆ ਉਹ ਵੀ ਆ ਰਿਹਾ ਤੇ ਉਹ ਆ ਜਾਣਦਾ ਤੇ ਉਦੋਂ ਬਾਅਦ ਫਿਰ ਆਪਾਂ ਇੱਥੇ ਤਾਂ ਬੈਠਣੇ ਨੀ ਕਿਉਂ ਵੀ ਚਾਹੁੰਦੇ ਨੇ ਸਾਰੇ ਵੀ ਤੁਰਿਆ ਜਾਵੇ ਬਸ ਠੀਕ ਹੈ ਇਹ ਫੈਸਲਾ ਹੋ ਗਿਆ ਬਈ ਬਈ ਇੱਥੇ ਨੀ ਬੈਠਣਾ ਇੱਥੋਂ ਅੱਗੇ ਵਧਣਾ ਚਲੋ ਆ ਜਾਣਦੇ ਆਗੂ ਚਲੋ ਜਦੋਂ ਕੁਛ ਆਪਣੇ ਆਗੂ ਆ ਗਏ ਉਹਨਾਂ ਚਿਰ ਵੇਟ ਕਰੋ ਆਪਣੇ ਜੇ ਕਿਸੇ ਨੇ ਕੋਈ ਚਾਹ ਪਾਣੀ ਪੀ ਲਓ ਤੇ ਤਿਆਰੀ ਕਰੋ ਤੇ ਫਿਰ ਆਪਾਂ ਵਧਾਂਗੇ ਅੱਗੇ ਇਹਨਾਂ ਨੇ ਵੀ ਸੁਣਨਾ ਪੁਲਿਸ ਵਾਲਿਆਂ ਨੂੰ ਸੁਣ ਲੈਣ ਨਾ ਕਾਨੂੰਕਾ ਤੋੜ ਕੇ ਗਾਹ ਜਾਵਾਂਗੇ।